नासरो मनसूर गुरु गोबिंद सिंह इज़दी मनजूर गुरु गोबिंद सिंह हक राग नजूर गुरु गोबिंद सिंह जुमला फैज नूर गुरु गोबिंद सिंह हक हक आदेश गुरु गोबिंद सिंह बादशाह दरवेश गुरु गोबिंद सिंह वाहेगुरु जी का खालसा वाहेगुरु जी की फतेह। परम सन्मान योग गरीब नवाज सचखंड रूप सतगुरां दी साजी निवाजी सत्कारयोग साध संगत जीओ दीन दुनी दे रहबर मनुखता दे मार्गदर्शक परमात्मा वल्लों संसार नूं भेंट कीते होए सुचे अखलीकी मोतियां दे बेनज़ीर खजाने बादशाह दरवेश शाह शहनशाह गुरता गद्दी ते विराजमान शब्द गुरु साहिब सतगुरु धन श्री गुरु ग्रंथ साहिब महाराज जिया की अपार बख्शिश रहमत होई सरबंस दानी रहमतां बख्शिशां दे सागर जाहे जहूर चवर शतर तख्त दे मालक धन श्री गुरु गोबिंद सिंह साहिब महाराज खालसे दी झोली दे विच जो रहमतां बख्शिशां सतगुरां ने पाईयां संसार दे किसे तख्ते दे उत्ते ओह रहमतां बख्शिशां नहीं नज़र आउंदियां। माड़ा मोटा मरीज जे होवे कोई आण कोई भी वैद हटाए उहनूं ला इलाज रोग जे हो जावे लुकमान जिहा आण बचाए उहनूं पाड़ पै जाए माड़ा मोटा जे किधरे आण कोई भी बंद कराए उहनूं पाड़ पै जाए विच जे समुंदरां दे कोई विरलाई छाती डाह के ते बंद कराए उहनूं बिल्ली मूहों छुट्टण बटेर सौखा फसे शेर दे मूँह चों कौण बचाए उहनूं चुल्हे की अग गड़वी दे नाल बुझदी लगे झल ते कौण हटाए उहनूं पाट जाए असमान जे कालेवाल संदीप सिंह आ फिर दसो कौण टाकी ते जाके लाए उहनूं जे असमान ही पाट जावे फिर उहनूं कौण टाकी लावे फिर उहनूं टाकी लाउण दे लई वह प्रगटेउ मर्द अगमड़ा वरियाम इकेला वाह वाह गोबिंद सिंह आपे गुर चेला फिर वाह वाह गोबिंद सिंह रहमतां बख्शिशां दे सागर सतगुरु इस संसार विच प्रगट हुंदे ने। 9 साल दी उम्र है कश्मीरी पंडित गुरु तेग बहादुर साहिब महाराज जी दे चरणां विच आण के बेनतियां जोदणियां करदे ने रोंदे ने करलाउंदे ने साडा सतगुरु पंथ खतरे विच है साडी बोधी साडी धोती साडा तिलक साडा जंजू खतरे विच है साडियां सिमरतियां साडे पुराण साडे वेद साडी सभ्यता साडी बोली साडी संस्कृति सतगुरु खतरे विच है रहमत करो बख्शिश करो। सतगुरु गुरु तेग बहादुर साहिब महाराज बचन आखदे ने नज़र अपनी करे जान कोई कोई अपनी जान नज़र कर दे ता तुहाडा पंथ बच सकदा है ता तुहाडा धर्म बच सकदा है। नज़र अपनी करे जान कोई कहिंदे असी बकरियां दियां बलियां असी झोटियां दियां बलियां असी घोड़ियां दियां बलियां ते देणियां बहुत जानदे हां पर साडे विच्चों कौण जान नज़र करे एक दूजे वल वेखदे ने पर किसे दे मुखों आवाज़ नहीं निकलदी वी असी अपने पंथ लई जान नज़र करांगे। सतगुरु गुरु तेग बहादुर साहिब आखदे ने नज़र अपनी करे जान कोई बने धर्म यज्ञ का पकान कोई अगर ऐसा वीर हो बलवान कोई तो धर्म रक्षा का हो अपकान कोई जिन्हें जन्म तो लैके हुण तक झूठ ना बोलिया होवे जिन्हें जन्म तो लैके हुण तक किसे नाल धक्का ना कीता होवे पराया हक ना खाधा होवे कोई ऐसा बचना दा बली कोई ऐसा शूरवीर योधा जे तुहाडे पंथ लई कुरबानी दे ते तुहाडा पंथ बच सकदा है। बाल गोबिंद राय सतगुरु गुरु गोबिंद सिंह साहिब महाराज अकाल अकाल कहिंदिया होया दरबार विच आउंदे ने आखदे ने पिता जी ये की आख रहे ने
ਇਹ ਕੀ ਬਚਨ ਬੋਲ ਰਹੇ ਨੇ। ਅਤੇ ਫਿਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਚਨ ਆਖੇ, ਫਿਰ ਬਾਲ ਗੋਬਿੰਦ ਰਾਏ ਨੇ ਜੋ ਜਵਾਬ ਦਿੱਤਾ, ਸੁਣੀਏ ਐ ਪਿਤਾ ਜੀ ਮਹਾਰਾਜ ਕਿਬਲਾ, ਵਜੁਦ ਆਪਕੇ ਕੌਣ ਧਰਮਾਤਮਾ ਹੈ, ਅਗਰ ਕੋਈ ਹੈ ਤਾਂ ਉਹ ਪਰਮਾਤਮਾ ਹੈ। ਤੁਹਾਡੇ ਤੋਂ ਬਿਨਾਂ ਐਸਾ ਕਿਹੜਾ ਧਰਮਾਤਮਾ ਹੈ, ਜੇ ਕੋਈ ਹੋਵੇਗਾ ਤਾਂ ਉਹ ਪਰਮਾਤਮਾ ਹੋਵੇਗਾ, ਤੁਹਾਨੂੰ ਜਾਣਾ ਚਾਹੀਦਾ। ਅਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੰਮ੍ਰਿਤ ਬਾਣੀ ਪੜ੍ਹਿਆ ਕਰੀਏ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਸੁਣ ਮੁੰਦੇ ਹਰ ਨਾਖੀਏ, ਗੂੜਾ ਬੈਣ ਅਪਾਰ, ਪਹਿਲਾਂ ਵਸਤ ਸਿੰਜਾਣ ਕੈ ਤਾਉ ਕੀ ਚੈ ਵਾਪਾਰ। ਜੇ ਕੋਈ ਬਰਤਨ ਖਰੀਦਣ ਜਾਈਏ, ਪਹਿਲਾਂ ਉਸ ਬਰਤਨ ਨੂੰ ਪਰਖ ਲੈਣਾ ਚਾਹੀਦਾ, ਕਿਤੇ ਕੱਲ ਨੂੰ ਉਹ 'ਚ ਦੁੱਧ ਪਾਇਆ, ਕਿਤੇ ਕੱਲ ਨੂੰ ਉਹ 'ਚ ਪਾਣੀ ਪਾਇਆ, ਟਿਕੇ ਕੋਈ ਨਾ ਠੋਰ ਹੋਵੇ। ਅਤੇ ਬਾਲ ਗੋਬਿੰਦ ਸਿੰਘ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਪਰਖਣਾ ਚਾਹਿਆ, ਆਖਿਆ ਵੇਖ ਲਾ ਪੁੱਤਰਾ, ਕੱਲ ਨੂੰ ਅਨਾਥ ਹੋ ਜਾਵੇਂਗਾ। ਅਤੇ ਜਦੋਂ ਪਿਤਾ ਦਾ ਸਾਇਆ ਸਿਰ ਤੋਂ ਦੀ ਉੱਠ ਜਾਏ, ਫਿਰ ਬਾਲ ਗੋਬਿੰਦ ਰਾਏ ਆਖਦੇ ਨੇ, ਜੇ ਇੱਕ ਗੋਬਿੰਦ ਦੇ ਅਨਾਥ ਹੋਇਆ ਸਾਰਾ ਹਿੰਦੁਸਤਾਨ ਆਬਾਦ ਹੁੰਦਾ ਹੈ, ਅਤੇ ਕਰਦੇ ਹੋ ਇਹਨੂੰ ਅਨਾਥ, ਇਹਨੂੰ ਅਨਾਥ ਹੋਣਾ ਮਨਜ਼ੂਰ ਹੈ। ਬਾਂਹ ਫੜ ਲਈ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਲ ਗੋਬਿੰਦ ਰਾਏ ਨੂੰ ਮਾਤਾ ਗੁਜਰੀ ਕੋਲ ਲੈ ਗਏ। ਆਖਦੇ ਨੇ, ਵੇਖ ਲਾ ਗੁਜਰੀਏ, ਤੇਰਾ ਲਾਲ ਕੀ ਕਹਿੰਦਾ ਹੈ। ਅਤੇ ਮਾਤਾ ਗੁਜਰੀ ਕਹਿੰਦੀ ਹੈ, ਜਿਹਨੇ ਮੇਰੀ ਕੁੱਖ ਤੋਂ ਜਨਮ ਲਿਆ ਹੋਵੇ ਉਹ ਕਦੀ ਗਲਤ ਨਹੀਂ ਕਹਿ ਸਕਦਾ। ਵੇਖ ਲਾ ਗੁਜਰੀਏ, ਵਿਧਵਾ ਹੋ ਜਾਏਗੀ। ਅੱਜ ਵਿਧਵਾ ਦੇ ਨਾਮ 'ਤੇ ਲੋਕ ਕਿੱਦਾਂ ਡਰਦੇ ਨੇ। ਆ ਸਾਲ ਮਗਰੋਂ ਹਿੰਦੁਸਤਾਨ ਵਿੱਚ ਇੱਕ ਤਿਉਹਾਰ ਆਉਂਦਾ ਜਿਹਨੂੰ ਕਰਵਾ ਚੌਥ ਕਹਿੰਦੇ ਆ। ਅੰਮ੍ਰਿਤ ਬਾਣੀ ਬਾਬਾ ਕਬੀਰ ਨੇ ਬਚਨ ਆਖੇ ਹੈ, ਕਬੀਰ ਹਰ ਕਾ ਸਿਮਰਨ ਛਾੜ ਕੈ ਅਹੋਈ ਰੱਖੈ ਨਾਰ, ਗਧਹੀ ਹੋਏ ਕੇ ਅਵਤਰੈ ਭਾਰ ਸਹਿ ਮਨ ਚਾਰ, ਕਬੀਰ ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਨਾ ਉਹ ਸੁਹਾਗਣਾਂ ਵਿੱਚ ਆਉਂਦੀ ਹੈ, ਨਾ ਉਹ ਰੰਡ ਭਾਵ ਵਿਧਵਾਵਾਂ ਵਿੱਚ ਆਉਂਦੀ ਹੈ। ਅਤੇ ਮੈਂ ਹੈਰਾਨ ਹੋ ਗਿਆ ਵੀ ਤੀਜੀ ਕੈਟੇਗਰੀ ਹੈ ਕਿਹੜੀ ਔਰਤ ਦੀ? ਨਾ ਉਹ ਸੁਹਾਗਣਾਂ 'ਚ ਆਉਂਦੀ ਹੈ, ਨਾ ਉਹ ਵਿਧਵਾਵਾਂ 'ਚ ਆਉਂਦੀ ਹੈ, ਅਤੇ ਤੀਸਰੀ ਕੈਟੇਗਰੀ ਹੈ ਵੈਸ਼ਿਆ, ਉਹ ਵੈਸ਼ਿਆਵਾਂ ਵਿੱਚ ਆਉਂਦੀ ਹੈ। ਬਾਬਾ ਕਬੀਰ ਦੇ ਬਚਨ ਨੇ, ਜੋ ਆਪਣੇ ਪਤੀ ਨੂੰ ਛੱਡ ਕੇ, ਉਹਦੇ ਪ੍ਰੇਮ ਨੂੰ ਛੱਡ ਕੇ ਅਤੇ ਅੰਨ ਨੂੰ ਵੀ ਛੱਡਦੀ ਹੈ ਅਤੇ ਕਿਸੇ ਭੂਤ ਲਈ ਵਰਤ ਰੱਖਦੀ ਹੈ। ਕਬੀਰ ਹਰ ਕਾ ਸਿਮਰਨ ਛੱਡ ਕੇ ਅਹੋਈ ਰੱਖੈ ਨਾਰ, ਗਧਹੀ ਹੋਏ ਕੇ ਅਵਤਰੈ ਭਾਰ ਸਹਿ ਮਣ ਚਾਰ। ਮਾਤਾ ਗੁਜਰੀ ਨੂੰ ਆਖਿਆ ਗੁਰੂ ਤੇਗ ਬਹਾਦਰ ਸਾਹਿਬ ਨੇ, ਵੇਖ ਲਾ ਗੁਜਰੀਏ, ਵਿਧਵਾ ਹੋ ਜਾਏਗੀ। ਅਤੇ ਮਾਤਾ ਗੁਜਰੀ ਕਹਿੰਦੀ, ਜੇ ਕੋ ਗੁਜਰੀ ਦੇ ਵਿਧਵਾ ਹੋਇਆ ਸਾਰਾ ਹਿੰਦੁਸਤਾਨ ਦੀਆਂ ਔਰਤਾਂ ਦੇ ਸਿਰਾਂ 'ਤੇ ਉਹਨਾਂ ਦੇ ਪਤੀਆਂ ਦਾ ਸਾਇਆ ਕਾਇਮ ਰਹਿੰਦਾ ਹੈ, ਅਤੇ ਕਰਦੇ ਹੋ ਇਹਨੂੰ ਵਿਧਵਾ ਹੋਣਾ ਮਨਜ਼ੂਰ ਹੈ। ਸਤਿਗੁਰੂ ਦੀਵਾਨ ਵਿੱਚ ਆਏ, ਔਰੰਗਜ਼ੇਬ ਕਹਿੰਦਾ ਬੋਧੀ ਰਹਿਣ ਨਹੀਂ ਦੇਣੀ, ਸਤਿਗੁਰੂ ਕਹਿੰਦੇ ਬੋਧੀ ਲੈਣ ਨਹੀਂ ਦੇਣੀ, ਔਰੰਗਜ਼ੇਬ ਕਹਿੰਦਾ ਜੰਜੂ ਪਾਉਣ ਨਹੀਂ ਦੇਣਾ, ਸਤਿਗੁਰੂ ਕਹਿੰਦੇ ਜੰਜੂ ਲਾਉਣ ਨਹੀਂ ਦੇਣਾ, ਔਰੰਗਜ਼ੇਬ ਕਹਿੰਦਾ ਮੈਂ ਧੋਤੀ ਬੰਨਣ ਨਹੀਂ ਦੇਣੀ, ਸਤਿਗੁਰੂ ਕਹਿੰਦੇ ਅਸੀਂ ਧੋਤੀ ਖੁੱਲ੍ਹਣ ਨਹੀਂ ਦੇਣੀ, ਔਰੰਗਜ਼ੇਬ ਕਹਿੰਦਾ ਤਿਲਕ ਲਾਉਣ ਨਹੀਂ ਦੇਣਾ, ਸਤਿਗੁਰੂ ਕਹਿੰਦੇ ਤਿਲਕ ਮਿਟਾਉਣ ਨਹੀਂ ਦੇਣਾ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕੱਲੂ ਮੈਂ ਸਾਕਾ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ ਜੈ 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 ਸੁਰਲੋਕ, ਯੇ ਪੱਤ ਔਰ ਪੜਦੇ ਕਾਇਮ ਹੈ ਇੱਕ ਕਾਦਰੇ ਯਾਰ ਕਾ ਸਦਕਾ, ਯੇ ਤਿਲਕ ਔਰ ਜੰਜੂ ਕਾਇਮ ਹੈ ਹਿੰਦ ਕੀ ਚਾਦਰ ਕਾ ਸਦਕਾ, ਵੋ ਦਿੱਲੀ ਅਬ ਤੱਕ ਬੋਲ ਰਹੀ ਮੰਦਿਰੋਂ ਕੇ ਝੰਡੇ ਝੂਲ ਰਹੇ ਇੱਕ ਗੁਰੂ ਤੇਗ ਬਹਾਦਰ ਕਾ ਸਦਕਾ। ਸਮਾਂ ਉਹ ਵੀ ਆਇਆ ਜਦੋਂ ਅਨੰਦਪੁਰ ਸਾਹਿਬ ਸਤਿਗੁਰਾਂ ਨੇ ਛੱਡਿਆ, ਚਮਕੌਰ ਦੀ ਗੜੀ ਵਿੱਚ ਪਹੁੰਚੇ, ਦੋ ਸਾਹਿਬਜ਼ਾਦੇ ਸਤਿਗੁਰਾਂ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ। ਜੰਗ ਦੇ ਮੈਦਾਨ ਦਾ ਹਾਲ ਸਤਿਗੁਰੂ ਆਪ ਲਿਖਦੇ ਨੇ ਕਿ ਇੱਕ ਪਾਸੇ 10 ਲੱਖ ਅਤੇ ਦੂਜੇ ਪਾਸੇ 40, ਗੁਰ ਸ਼ਨਾਹ ਕਿ ਚਾਰੇ ਕੁਨਦ ਚਿਹਲ ਨਰ, ਕਿ ਦਹਿਲਖ ਬਰਾਇਦ ਬਰੋ ਬੇਖਬਰ। ਇੱਕ ਪਾਸੇ 10 ਲੱਖ ਦੀ ਫੌਜ ਬਿਨਾਂ ਕਿਸੇ ਖਬਰ ਤੋਂ ਚੜ੍ਹ ਕੇ ਆ ਗਈ, ਪਰ ਉਸ 10 ਲੱਖ ਦੀ ਫੌਜ ਦੇ ਵੱਡੇ ਤੋਂ ਵੱਡੇ ਜਰਨੈਲ ਨੇ ਵੀ ਚਮਕੌਰ ਦੀ ਗੜੀ ਦੀ ਕੰਧ ਦਾ ਦਰਵਾਜ਼ਾ ਨਾ ਪਾਰ ਕਰ ਸਕੇ। ਸਤਿਗੁਰੂ ਆਪ ਇਹ ਬਚਨ ਲਿਖਦੇ ਨੇ, ਚੁਹ ਦੀਸਮ ਕੇ ਨਾਹਰ ਬਾ ਆਮਦ ਬਾ ਜੰਗ, ਚਸ਼ੀਦਮ ਯਕੇ ਤੀਰ ਮਨ ਬੇਦਨੰਗ। ਤੇਰਾ ਸਭ ਤੋਂ ਪਹਿਲਾਂ ਯੋਧਾ ਨਾਰ ਖਾਨ ਉਹ ਸਾਡੇ ਇੱਕ ਤੀਰ ਦਾ ਹੀ ਸ਼ਿਕਾਰ ਹੋ ਗਿਆ,
ਜਿਹੜਾ ਪੌੜੀ ਲਾ ਕੇ ਕੋਲ ਚੜ੍ਹਨ ਲੱਗਿਆ। ਅਤੇ ਇੱਕ ਸ਼ਾਇਰ ਨੇ ਬੜੇ ਸੋਹਣੇ ਬਚਨ ਲਿਖੇ ਨੇ, ਦੂਰੋਂ ਦੌੜ ਕੇ ਬਨੇਰੇ ਉੱਤੇ ਚੜ੍ਹ ਗਿਆ, ਲਾ ਕੇ ਅਲੀ ਅਲੀ ਨਾਰਾ ਨਾਰ ਖਾਨ, ਦੂਰੋਂ ਦੇਖ ਕੇ ਪਠਾਣ ਤਾਂ ਹੀ ਆਉਂਦੇ ਨੂੰ, ਗੁਰਾਂ ਤਾਂਦੀ ਉੱਤੇ ਚਾਲ ਲਿਆ ਬਾਣ, ਖਾਨਾ ਹੋ ਜਾ ਤਿਆਰ ਅਗਲੇ ਜਹਾਨ ਨੂੰ, ਇੰਨਾ ਕਹਿ ਕੇ ਗੁਰਾਂ ਖਿੱਚ ਲਈ ਕਮਾਣ, ਗੁਰਾਂ ਖਿੱਚ ਕੇ ਚਲਾਇਆ ਰੂਪ ਕਾਲ ਦਾ, ਉਹਦੀ ਛਾਤੀ ਵਿੱਚ ਠੁਕਿਆ ਆਣ, ਵੈਰੀ ਖਾ ਕੇ ਬਨੇਰੇ ਤੋਂ ਭਵਾਟਣੀ, ਪੁੱਠਾ ਧਰਤੀ 'ਤੇ ਡਿੱਗਿਆ ਆਣ, ਦੂਜਾ ਗਨੀ ਖਾਂ ਦੇ ਗਿੱਚੇ ਵਿੱਚ ਛੱਡਿਆ, ਟੇਢਾ ਹੋ ਗਿਆ ਗਿਰਦਰੀ ਪਠਾਣ, ਤੀਜਾ ਸਿੰਨਿਆ ਜਾਂ ਮੱਥੇ ਮਰਦੂਦ ਦੇ, ਉਸ ਲੁਕ ਕੇ ਬਚਾਈ ਜਾਨ ਪੰਛੀ ਬਾਜ ਜੋ ਉਡਾਇਆ ਬਿਨਾਂ ਪਰਾਂ ਤੋਂ, ਵੇਲਾ ਚਿੜੀਆਂ ਤੋਂ ਕਰ ਗਿਆ ਮੈਦਾਨ, ਗਨੀ ਖਾਂ ਇੱਕ ਬਲੀ ਸੂਰਮਾ ਲੱਗ ਚੜ੍ਹ ਗਿਆ ਪੌੜੀ, ਉਹਦਾ ਸਿਰ ਸੀ ਕੱਦੂ ਵਾਂਗਰਾਂ ਗਜ ਛਾਤੀ ਚੌੜੀ, ਉਹ ਫੜਨਾ ਸਾਨੂੰ ਚਾਹਵਦਾ ਸੀ ਹੱਥ ਮਥੌੜੀ, ਉਹਦੇ ਵੱਲ ਅਸੀਂ ਤੱਕਿਆ ਕਰਕੇ ਅੱਖ ਕੌੜੀ, ਉਹ ਠਹਿਰ ਜਾ ਖਾਨਾ ਕਾਲਿਆ ਤੇਰੀ ਲਾਉਣਾ ਧੌਣੀ, ਅਤੇ ਪਲਟ ਕੇ ਡਿੱਗਿਆ ਲਾਲ ਜੀ ਨਾਲੇ ਲੈ ਗਿਆ ਪੌੜੀ। ਹੁਣ 10 ਲੱਖ ਦੀ ਫੌਜ ਵਿੱਚੋਂ ਨਾਰ ਖਾਨ ਆਇਆ, ਉਹ ਵੀ ਧਰਤੀ ਉੱਤੇ ਪੁੱਠਾ ਹੋ ਕੇ ਡਿੱਗਿਆ, ਗਨੀ ਖਾਂ ਆਇਆ ਉਹ ਵੀ ਧਰਤੀ ਉੱਤੇ ਪੁੱਠਾ ਹੋ ਕੇ ਡਿੱਗਿਆ, ਜਿਹੜਾ 10 ਲੱਖ ਦੀ ਫੌਜ ਦਾ ਜਰਨੈਲ ਸੀ ਖਵਾਜ਼ਾ ਮਰਦੂਦ ਖਾਨ, ਇਹ ਤਾਂ ਕੰਧ ਪਿੱਛੇ ਹੀ ਲੁਕ ਗਿਆ। ਵਜ਼ੀਦ ਖਾਨ ਕਹਿੰਦਾ ਹੁਣ ਗਾਂ ਉਹ ਆ ਵੇਖੋ, ਘਰੇ 'ਤੇ ਅਸੀਂ ਬਹੁਤ ਵੱਡੀਆਂ ਵੱਡੀਆਂ ਸ਼ੇਖੀਆਂ ਮਾਰਦੇ ਹਾਂ ਨਾ, ਅਤੇ ਗਨੀ ਖਾਂ ਵੀ ਉਹਨਾਂ ਵਿੱਚੋਂ ਇੱਕ ਸੀ, ਵੀ ਮੈਨੂੰ ਬਾਦਸ਼ਾਹ ਔਰੰਗਜ਼ੇਬ ਨੇ ਲਾਇਆ 10 ਲੱਖ ਦੀ ਫੌਜ ਦਾ ਜਰਨੈਲ, ਅਤੇ ਮੈਂ ਸਤਿਗੁਰਾਂ ਨੂੰ ਫੜਨਾ। ਅਤੇ ਐਸਾ ਹੀ ਕਹਿੰਦੇ ਨਵਾਂ ਨਵਾਂ ਕਿਸੇ ਦਾ ਵਿਆਹ ਹੋ ਗਿਆ ਅਤੇ ਤਾਏ ਕੋਲ ਚਲਿਆ ਗਿਆ, ਕਹਿੰਦਾ ਵੀ ਮੇਰਾ ਨਵਾਂ ਨਵਾਂ ਵਿਆਹ ਹੋਇਆ, ਅਤੇ ਤਾਇਆ ਕਹਿੰਦਾ ਕੋਈ ਨਹੀਂ, ਇਹਨਾਂ ਨੂੰ ਮਾੜਾ ਜਿਹਾ ਝਿੜਕ ਕੇ ਰੱਖੀਦਾ, ਤਾੜ ਕੇ ਰੱਖੀਦਾ, ਹੁਣ ਘਰੇ ਜਾਇਆ ਕਰੇ, ਵਹੁਟੀ ਨਵੀਂ ਨਵੀਂ ਆ, ਅਤੇ ਕਿਹਾ ਕਰੇ ਵੀ ਆ ਪਾਣੀ ਗਰਮ ਕਰਦੇ, ਨਹੀਂ ਤਾਂ ਉਹ ਵਿਚਾਰੀ ਡਰ ਕੇ ਕਾਲੀ ਕਾਲੀ ਪਾਣੀ ਗਰਮ ਕਰਨ ਲੱਗ ਜੇ, ਨਹੀਂ ਤਾਂ ਖਬਰੇ ਨੇ ਕੀ ਕਰ ਦੇਣਾ, ਹੁਣ ਰੋਟੀ ਬਣਾ ਦੇ, ਨਹੀਂ ਤਾਂ ਹੁਣ ਉਹਦੇ ਨਹੀਂ ਤਾਂ ਨੇ ਇਹਨੂੰ ਤੰਗ ਕਰ ਦਿੱਤਾ, ਅਤੇ ਤਾਈ ਕੋਲ ਚਲੇ ਗਈ, ਕਹਿੰਦੀ ਤੇਰੇ ਘਰ ਵਾਲੇ ਨੇ ਖਬਰੇ ਮੇਰੇ ਘਰ ਵਾਲੇ ਨੂੰ ਕੀ ਸਿਖਾਤਾ, ਉਹ ਤਾਂ ਨਹੀਂ ਤਾਂ ਹੀ ਕਰੀ ਜਾਂਦਾ, ਕਹਿੰਦੀ ਇਹ ਤਾਂ ਲੋਟ ਕਰਨੇ ਪੈਂਦੇ ਆ, ਤੇਰਾ ਤਾਇਆ ਵੀ ਇੱਦਾਂ ਹੀ ਕਰਦਾ ਸੀ, ਉਹ ਵੀ ਲੋਟ ਕੀਤਾ, ਕਹਿੰਦੀ ਹਾਂ ਕਿਵੇਂ, ਕਹਿੰਦੀ ਫਿਰ ਮੈਂ ਤਾਂ ਲਾ ਲਿਆ ਸੋਟੇ ਨੂੰ ਤੇਲ, ਅਤੇ ਤੇਰੇ ਜਿੱਦਣ ਤਾਏ ਨੇ ਕਿਹਾ ਨਹੀਂ ਤਾਂ ਫਿਰ ਮੈਂ ਕਿਹਾ ਵੀ ਮੈਂ ਵੀ ਅੱਜ ਸੋਟੇ ਨੂੰ ਤੇਲ ਲਾ ਲਿਆ, ਫਿਰ ਅੱਜ ਵੇਖ ਹੀ ਲੈਂਦੀ ਹੈ। ਹੁਣ ਘਰੇ ਪਹੁੰਚੀ, ਇਹਨੇ ਵੀ ਲਾ ਲਿਆ ਸੋਟੇ ਨੂੰ ਤੇਲ, ਅਤੇ ਆਇਆ ਕਹਿੰਦਾ ਪਾਣੀ ਗਰਮ ਕਰ, ਨਹੀਂ ਤਾਂ ਕਹਿੰਦੀ ਆਹ ਵੇਖ ਲਾ ਸੋਟੇ ਨੂੰ ਤੇਲ ਲਾਇਆ, ਕਹਿੰਦਾ ਫਿਰ ਨਹੀਂ ਤਾਂ ਆਪੇ ਗਰਮ ਕਰ ਲਾਂਗੇ, ਹੋਰ ਕੀ ਆ। ਹੁਣ ਖਵਾਜ਼ਾ ਮਰਦੂਦ ਖਾਨ ਵੀ ਇਹਨਾਂ ਵਿੱਚੋਂ ਇੱਕ ਸੀ, ਜਿਹੜਾ ਘਰੇ 'ਤੇ ਬੜੀਆਂ ਛੇਕੀਆਂ ਮਾਰ ਕੇ ਆਇਆ, ਪਰ ਇੱਥੇ ਸਤਿਗੁਰੂ ਲਿਖਦੇ ਨੇ 10 ਲੱਖ ਦੀ ਫੌਜ ਦਾ ਜਰਨੈਲ ਉਹ ਕੰਧ ਦੇ ਪਿੱਛੇ ਲੁਕ ਗਿਆ। ਬੜੇ ਸੁੰਦਰ ਬੋਲ ਇੱਕ ਸ਼ਾਇਰ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬਾਬਤ ਲਿਖੇ ਨੇ, ਚਮਕੌਰ ਦੀ ਗੜੀ ਦਾ ਜੰਗ, ਗੁਰੂ ਗੋਬਿੰਦ ਸਿੰਘ ਬਲੀ ਸੂਰਮਾ ਫੜ ਕੇ ਤੀਰ ਜਦ ਹੱਥ ਵਿੱਚ ਗੱਜਿਆ, ਥਰ ਥਰ ਕੰਬੀ ਫੌਜ ਘਨ ਨਗਾੜਾ ਵੱਜਿਆ, ਕੰਬ ਰਹੇ ਸਭ ਤੀਰ ਵੇਖ ਕੇ ਖੌਰੇ ਕਰਨਾ ਕੀ ਸ਼ਮਸ਼ੀਰ ਨੇ, ਚਾਣ ਕਮਾਨੋ ਜਦੋਂ ਛੱਡਿਆ ਜ਼ਾਲਮ ਚੁਣ ਚੁਣ ਮਾਰੇ ਗੁਰਾਂ ਦੇ ਤੀਰ ਨੇ, ਵਾਂਗ ਬਾਜ ਦੇ ਰੱਤ ਪੀਣ ਨੂੰ ਗਿਆ ਉਡਾਰੀ ਮਾਰ ਕਮਾਨੋ ਸ਼ੂਕਦਾ, ਫਿਰੇ ਮੌਤ ਦਾ ਕਾਸਦ ਭੱਜਾ ਰਣ ਵਿੱਚ ਵੈਰੀ ਮਾਰੂ ਕੂਕਦਾ, ਆਖਣ ਮੁਗਲ ਪਠਾਨ ਕਾ ਜੀਓ ਹੁਣ ਪੈਣਾ ਮਰਣਾ, ਰਹਿਣਾ ਨਹੀਂ ਸਰੀਰ ਨੇ, ਚਾਣ ਕਮਾਨੋ ਜਦੋਂ ਛੱਡਿਆ ਜ਼ਾਲਮ ਚੁਣ ਚੁਣ ਮਾਰੇ ਗੁਰਾਂ ਦੇ ਤੀਰ ਨੇ, ਗਿਆ ਗੁਰਾਂ ਤੋਂ ਲੈ ਮਨਜ਼ੂਰੀ ਰਣ ਵਿੱਚ ਫਿਰੇ ਪਿਆਸਾ ਰੱਤ ਦਾ, ਸੂਬਾ ਆਖੇ ਐਵੇਂ ਆਕੇ ਜੰਗ ਸਹੇੜਿਆ ਘਾਟਾ ਸਾਡੀ ਮੱਤ ਦਾ, ਜ਼ਾਲਮ ਆਖੇ ਤੌਬਾ ਤੌਬਾ ਸਾਡੀ ਬੱਸ ਕਰਾਤੀ 10ਵੇਂ ਪੀਰ ਨੇ, ਚਾਣ ਕਮਾਨੋ ਜਦੋਂ ਛੱਡਿਆ ਜ਼ਾਲਮ ਚੁਣ ਚੁਣ ਮਾਰੇ ਗੁਰਾਂ ਦੇ ਤੀਰ ਨੇ। ਅਤੇ ਸਤਿਗੁਰਾਂ ਨੇ ਚਮਕੌਰ ਦੀ ਗੜੀ ਦੇ ਵਿੱਚ ਲਹੂ ਇੱਦਾਂ ਵਗਣ ਲਾ ਤਾ ਜਿਵੇਂ ਬਰਸਾਤਾਂ ਦੇ ਮਹੀਨਿਆਂ 'ਚੋਂ ਪਰਨਾਲਿਆਂ 'ਚੋਂ ਪਾਣੀ ਵਗਦਾ ਹੁੰਦਾ। 10 ਲੱਖ ਦੀ ਫੌਜ ਦੇ ਗੋਡੇ ਟਿੱਕ ਗਏ, ਪੂਰੇ ਦੇਸ਼ ਕੀ ਸੰਸਾਰ ਭਰ ਦੇ ਵਿੱਚ ਰੌਲੀ ਪੈ ਗਈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਐਸੇ ਬਲੀ ਸ਼ੂਰਬੀਰ ਯੋਧੇ, ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਂਦੇੜ ਦੀ ਧਰਤੀ 'ਤੇ ਪਹੁੰਚੇ, ਜਿੱਥੇ ਮਾਧੋ ਦਾਸ ਬੈਰਾਗੀ ਸਤਿਗੁਰਾਂ ਦੇ ਚਰਨਾਂ ਵਿੱਚ ਡਿੱਗਿਆ, ਗੁਰਾਂ ਆਖਿਆ ਜ਼ੌਹਰ ਦਿਖਾਲ ਕੋਈ ਤੇਰੇ ਬਸ ਲੋਕੀ, ਵੱਡੇ ਵੀਰ ਬਾਰ ਕਹਿੰਦੇ ਤੇਰੀਆਂ ਤਾਕਤਾਂ ਵੇਖਣ ਆਏ ਦੂਰੋਂ, ਰਿੱਧਾ ਸਿੱਧਾਂ ਦਾ ਤੈਨੂੰ ਹੰਕਾਰ ਕਹਿੰਦੇ, ਕਿਉਂ ਚੁੱਪ ਹੋਇਆ ਹੁਣ ਬੋਲਦਾ ਨਹੀਂ, ਕੌਣ ਗੁਰੂ
ਕੀ ਨਾਮ ਉਚਾਰ ਕਹਿੰਦੇ ਤੈਤੋਂ ਪਲੰਘ ਤਾਂ ਇੱਕ ਹੱਲ ਸਕਿਆ ਨਾ, ਕਿੱਧਰ ਵੀਰ ਗਏ ਤੇਰੇ ਬਾਰ ਬਾਰ ਕਹਿੰਦੇ, ਹੱਥ ਜੋੜ ਚਰਨਾ ਤੇ ਢਹਿ ਕਹਿੰਦਾ ਤੇਰੇ ਜੋਰ ਸਭ ਕਿਝ ਮਾਤ ਪਾਇਆ, ਜਿਹਨੂੰ ਲੱਭਦਾ ਰਿਹਾ ਕਾਲੇ ਵਾਲ ਸੰਦੀਪ ਸਿੰਘ, ਅੱਜ ਤੇਰੇ ਵਿੱਚੋਂ ਉਹਦਾ ਦੀਦਾਰ ਪਾਇਆ। ਐਸੀ ਸਤਿਗੁਰਾਂ ਦੀ ਸ਼ਖਸੀਅਤ ਹੈ, ਸਤਿਗੁਰੂ ਰਹਿਮਤਾਂ ਬਖਸ਼ਿਸ਼ਾਂ ਦੇ ਸਾਗਰ ਨੇ, ਜਿਹਦੇ ਉੱਤੇ ਬਖਸ਼ਿਸ਼ਾਂ ਕਰਨ 'ਤੇ ਆ ਜਾਣ ਉਹਨੂੰ ਮਾਧੋਦਾਸ ਬੈਰਾਗੀ ਤੋਂ ਬੰਦਾ ਸਿੰਘ ਬਹਾਦਰ ਬਣ ਕੇ ਸਤਿਗੁਰੂ ਰਾਜ ਵੀ ਬਖਸ਼ਦੇ ਨੇ, ਬਖਸ਼ਿਸ਼ਾਂ ਦੇ ਸਾਗਰ ਨੇ ਸਤਿਗੁਰੂ। ਇਸੇ ਕਰਕੇ ਭਾਈ ਨੰਦ ਲਾਲ ਨੇ ਆਖਿਆ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ। ਸਤਿਗੁਰੂ ਰਹਿਮਤਾਂ ਕਰਨ, ਹਿਰਦੇ ਵਿੱਚ ਨਾਮ ਬਾਣੀ ਦਾ ਪ੍ਰਕਾਸ਼ ਸਤਿਗੁਰੂ ਭਰ ਦੇਣ। ਸੰਸਾਰ ਵਿੱਚ ਆਉਣਾ ਪ੍ਰਵਾਨ ਹੈ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾਪ ਸਾਧ ਸੰਗਤ ਬਖਸ਼ਣ ਆਰੋ ਬਖਸ਼ ਲੈਣਾ ਦਿਓ ਅਸੀਸ ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।